ਕੀ ਰੇਗਿਸਤਾਨ ਵਿੱਚ ਰੇਤ ਦੇ ਟਿੱਬਿਆਂ ਨੂੰ ਹਰੇ ਭਰੇ ਬਾਗਾਂ ਵਿੱਚ ਬਦਲਿਆ ਜਾ ਸਕਦਾ ਹੈ? ਇਸ ਸਵਾਲ ਦਾ ਜਵਾਬ ਤਾਂ ਰਾਜਸਥਾਨ ਦੇ ਜੋਧਪੁਰ ਦੇ ਏਕਲਖੋਰੀ ਪਿੰਡ ਦੇ 78 ਸਾਲਾ ਵਿਅਕਤੀ ਰਾਣਾ ਰਾਮ ਵਿਸ਼ਨੋਈ ਤੋਂ ਇਲਾਵਾ ਹੋਰ ਕੋਈ ਨਹੀਂ ਦੇ ਸਕਦਾ। ਰੇਤ ਦੇ ਟਿੱਬਿਆਂ ਨੂੰ ਬਗੀਚਿਆਂ ਵਿੱਚ ਤਬਦੀਲ ਕਰਨ ਦਾ ਅਸੰਭਵ ਕੰਮ ਰਾਣਾ ਰਾਮ ਵਿਸ਼ਨੋਈ ਨੇ ਕਰ ਵਿਖਾਇਆ। ਟ੍ਰੀਮੈਨ ਕਹੇ ਜਾਣ ਵਾਲੇ ਵਿਸ਼ਨੋਈ ਪਿਛਲੇ 50 ਸਾਲਾਂ ਤੋਂ ਹਰ ਰੋਜ਼ ਸਵੇਰੇ ਰੇਤ ਦੇ ਟਿੱਬਿਆਂ ਤੇ ਜਾ ਕੇ ਆਪਣੇ ਹੱਥੀਂ ਲਗਾਏ ਗਏ ਰੁੱਖਾਂ ਨੂੰ ਪਾਣੀ ਦਿੰਦੇ ਹਨ। ਬਿਨਾਂ ਕਿਸੇ ਖੁੰਜ ਦੇ ਉਹ ਬੂਟੇ ਲਗਾਉਣ ਅਤੇ ਦਰਖਤਾਂ ਨੂੰ ਪਾਣੀ ਦੇਣ ਲਈ ਆਪਣੇ ਊਠ ਨਾਲ ਹਰ ਰੋਜ਼ ਲਗਭਗ 3 ਕਿਲੋਮੀਟਰ ਪੈਦਲ ਤੁਰਦੇ ਹਨ। ਉਹ ਮਿੱਟੀ ਦੇ ਵੱਡੇ ਘੜਿਆਂ ਵਿੱਚ ਪਾਣੀ ਭਰਦੇ ਹਨ ਅਤੇ ਉਹ ਪਾਣੀ ਆਪਣੇ ਬੂਟਿਆਂ ਨੂੰ ਦੇਣ ਜਾਂਦੇ ਹਨ। ਹੁਣ ਤੱਕ ਉਹ 10 ਏਕੜ ਰਕਬੇ ਵਿੱਚ ਨਿੰਮ, ਰੋਹਿੜਾ, ਅੰਜੀਰ, ਖੇਜਰੀ, ਕਾਂਕੇਰੀ, ਪਾਬਲ, ਬੋਗਨਬਿਲੀਆ ਸਮੇਤ 50,000 ਤੋਂ ਵੱਧ ਰੁੱਖਾਂ ਦੀਆਂ ਕਿਸਮਾਂ ਬੀਜ ਚੁੱਕੇ ਹਨ। ਵਿਸ਼ਨੋਈ ਦਾ ਕਹਿਣਾ ਹੈ ਕਿ ਉਹ ਆਪਣੀ ਰੈਗੂਲਰ ਪੜ੍ਹਾਈ ਤਾਂ ਨਹੀਂ ਕਰ ਸਕੇ ਪਰ ਕੁਦਰਤ ਤੋਂ ਉਹਨਾਂ ਬਹੁਤ ਕੁਝ ਸਿੱਖਿਆ। ਰਾਣਾ ਰਾਮ ਨੂੰ ਰਣਜੀਤ ਰਾਮ, ਜਿਸ ਦਾ ਅਰਥ ਹੈ ਯੁੱਧ ਜਿੱਤਣਾ, ਵੀ ਕਿਹਾ ਜਾਂਦਾ ਹੈ ਕਿਉਂਕਿ ਉਸਨੇ ਮਾਰੂਥਲ ਨੂੰ ਇੱਕ ਸੁਹਾਵਣੇ ਬਾਗ ਵਿੱਚ ਬਦਲਣ ਦੀ ਜੰਗ ਜਿੱਤੀ ਹੈ। ਉਹ ਮੰਦਰਾਂ, ਸਕੂਲਾਂ ਅਤੇ ਪਿੰਡਾਂ ਵਿੱਚ ਰੁੱਖ ਅਤੇ ਬੂਟੇ ਲਗਾ ਰਹੇ ਹਨ। ਨਾਲ ਹੀ ਉਹ ਅਵਾਰਾ ਪਸ਼ੂਆਂ ਤੋਂ ਬੂਟੇ ਅਤੇ ਰੁੱਖਾਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਦੇ ਹਨ। ਰਾਣਾ ਰਾਮ ਦਾ ਪੱਕਾ ਵਿਸ਼ਵਾਸ ਹੈ ਕਿ ਹਰਿਆਲੀ ਇੱਕ ਦਿਨ ਫਿਰ ਧਰਤੀ ਉੱਤੇ ਰਾਜ ਕਰੇਗੀ। ਉਸ ਦੇ ਕੰਮ ਨੂੰ ਦੇਖਦਿਆਂ ਪਿੰਡ ਵਾਸੀਆਂ ਨੇ ਵੀ ਉਸ ਦੇ ਸੱਦੇ ਦਾ ਸਮਰਥਨ ਕਰਨਾ ਸ਼ੁਰੂ ਕਰ ਦਿੱਤਾ। ਹੁਣ ਉਸ ਦਾ ਪੁੱਤਰ ਵਿਵੇਕ ਵਿਸ਼ਨੋਈ ਇਸ ਕੰਮ ਨੂੰ ਹੋਰ ਅੱਗੇ ਵਧਾਉਣ ਲਈ ਉਸ ਦੇ ਨਕਸ਼ੇ ਕਦਮ ਤੇ ਚੱਲ ਰਿਹਾ ਹੈ। ਵਿਵੇਕ ਆਪਣੇ ਪਿਤਾ ਨਾਲ ਜਿੱਥੇ ਧਰਤੀ ਦੀ ਸੇਵਾ ਕਰ ਰਿਹਾ ਹੈ, ਉਸ ਦਾ ਵੱਡਾ ਪੁੱਤਰ ਆਰਮੀ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰ ਰਿਹਾ ਹੈ। ਰਾਣਾ ਰਾਮ ਵਿਸ਼ਨੋਈ ਦਾ ਮੰਨਣਾ ਹੈ ਕਿ ਪੌਦੇ ਅਤੇ ਜਾਨਵਰ ਇੱਥੇ ਆਉਣ ਤੋਂ ਬਹੁਤ ਚਿਰ ਪਹਿਲਾਂ ਇਸ ਗ੍ਰਹਿ ਤੇ ਮੌਜੂਦ ਸਨ, ਇਸ ਲਈ ਉਹਨਾਂ ਦਾ ਸਾਡੇ ਨਾਲੋਂ ਜ਼ਿਆਦਾ ਇਸ ਧਰਤੀ ਦੇ ਉੱਤੇ ਹੱਕ ਹੈ। ਪਰ ਜੇਕਰ ਅਸੀਂ ਆਪਣੇ ਨਾਲੋਂ ਵੱਧ ਉਹਨਾਂ ਨੂੰ ਹੱਕ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਇਹ ਜ਼ਰੂਰ ਯਕੀਨੀ ਬਣਾ ਦਈਏ ਕਿ ਅਸੀਂ ਆਪਣੇ ਲਾਲਚ ਵਿੱਚ ਆ ਕੇ ਉਹਨਾਂ ਨੂੰ ਤਬਾਹ ਨਾ ਕਰੀਏ। ਅੰਤ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਕਿਸੇ ਇੱਕ ਵਿਅਕਤੀ ਵਿੱਚ ਬੰਜਰ ਰੇਗਿਸਤਾਨ ਨੂੰ ਹਰੇ ਭਰੇ ਬਣਾਉਣ ਦਾ ਇੰਨਾ ਜਨੂਨ ਹੈ ਤਾਂ ਆਪਾਂ ਸਾਰੇ ਮਿਲ ਕੇ ਕੀ ਨਹੀਂ ਕਰ ਸਕਦੇ।